ਸੂਬੇ ਭਰ ਵਿੱਚ ਫਰੰਟਲਾਈਨ ਤੇ ਸੇਵਾਵਾਂ ਦੇਣ ਵਾਲੇ ਡਾਕਟਰਾਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲਿਆ ਹੋਇਆ। ਡਾਕਟਰਾਂ ਨੂੰ ਸਰਕਾਰ ਵੱਲੋਂ 25% NPA ਦਿੱਤਾ ਜਾ ਰਿਹਾ ਸੀ, ਜਿਸ ਨੂੰ ਡਾਕਟਰਾਂ ਦੀ ਮੰਗ ਅਨੁਸਾਰ 33% ਕਰਨ ਦੀ ਬਜਾਏ 25% ਤੋਂ 20% ਕਰ ਦਿੱਤਾ ਗਿਆ, ਜਿਸ ਦੇ ਵਿਰੋਧ ਵਜੋਂ ਡਾਕਟਰਾਂ ਨੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਦਿੱਤਾ। ਡਾਕਟਰਾਂ ਵੱਲੋਂ ਜਿੱਥੇ OPD ਬੰਦ ਕੀਤੀ ਗਈ ਹੈ, ਉੱਥੇ ਹੀ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਅੱਜ ਫਿਰੋਜ਼ਪੁਰ ਦੇ ਸਿਵਲ ਸਰਜਨ ਦਫ਼ਤਰ ਦੇ ਕਮਰੇ 'ਤੇ ਤਾਲਾ ਲਗਾ ਕੇ ਰੋਸ ਪ੍ਰਦਰਸ਼ਨ ਕਰ ਦਿੱਤਾ ਗਿਆ ਅਤੇ ਆਪਣੀਆਂ ਮੰਗਾਂ ਜ਼ਾਹਰ ਕੀਤੀਆਂ ਗਈਆਂ ਨੇ। ਸਾਡੀ ਸਟ੍ਰਾਈਕ 25 ਜੂਨ ਤੋਂ ਚੱਲ ਰਹੀ ਹੈ। ਸਾਡਾ ਸਰਕਾਰ ਨੇ NPA ਜਿਹੜਾ ਸੀ 25% ਤੋਂ 20% ਕਰਤਾ ਸੀ ਅਤੇ ਉਹਨੂੰ ਬੇਸਿਕ ਵੇ ਤੋਂ ਡੀਲਿੰਗ ਕਰਤਾ ਸੀ, ਜਿਹਦੇ ਨਾਲ ਸਾਨੂੰ ਮਾਲੀ ਨੁਕਸਾਨ ਤਾਂ ਹੋਇਆ, ਪਰ ਇਹਦੇ ਵਿੱਚ ਸਾਨੂੰ ਜਿਹੜੀ ਸਾਜਿਸ਼ ਨਜ਼ਰ ਆ ਰਹੀ ਹੈ ਉਹ ਨਿੱਜੀਕਰਨ ਦੀ ਆ ਰਹੀ ਹੈ ਕਿ ਡਾਕਟਰਾਂ ਨੂੰ ਹਤੋਤਸਾਹਿਤ ਕਰਕੇ ਉਹਨਾਂ ਨੂੰ ਨੌਕਰੀ ਛੱਡਣ ਵਾਸਤੇ ਮਜਬੂਰ ਕੀਤਾ ਜਾਵੇ ਅਤੇ ਨਵੇਂ ਡਾਕਟਰ ਜਿਹੜੇ ਆ ਇੰਨਾ ਮਾੜਾ ਦੇਖ ਕੇ ਉਸ ਤੋਂ ਬਾਅਦ ਜੁਆਇਨ ਹੀ ਨਹੀਂ ਕਰਨਗੇ। ਇਹ ਚੀਜ਼ ਪਿੱਛੇ ਸਾਬਿਤ ਵੀ ਹੋਈ ਹੈ ਕਿਉਂਕਿ ਸਰਕਾਰ ਨੇ ਕੁਛ ਲੈਬੋਰਟਰੀਆਂ ਦੇ ਅਤੇ ਕੁਛ ਡਾਕਟਰਾਂ ਨੂੰ ਠੇਕੇ 'ਤੇ ਰੱਖਿਆ ਹੋਇਆ, ਜਿਹੜੇ ਠੇਕੇ 'ਤੇ ਪ੍ਰਾਈਵੇਟਾਈਜੇਸ਼ਨ ਦੀ ਤਰਫ ਇਸ਼ਾਰਾ ਕਰ ਰਹੀ ਹੈ। ਇਸ ਕਰਕੇ ਹੀ ਅਸੀਂ 1.5 ਮਹੀਨੇ ਤੋਂ ਲਗਭਗ ਰੋਸ ਪ੍ਰਦਰਸ਼ਨ ਕਰ ਰਹੇ ਸੀ ਅਤੇ ਸਰਕਾਰ ਨੇ ਸਾਨੂੰ ਵਾਰ ਵਾਰ ਲਾਰੇ ਲਾਏ ਕਿ ਤੁਹਾਡਾ ਕੰਮ ਹੋ ਜਾਏਗਾ। ਹੁਣ ਅਖੀਰਲਾ ਲਾਰਾ ਸਾਡਾ ਇਹ ਸੀ ਕਿ ਸ਼ੁੱਕਰਵਾਰ ਤੁਹਾਡਾ ਕੰਮ ਕਰ ਦਿੱਤਾ ਜਾਏਗਾ, ਪਰ ਹਜੇ ਵੀ ਸਰਕਾਰ ਦੇ ਕੰਮ 'ਤੇ ਜੂਨ ਹੀ ਰਹੀ ਹੈ ਅਤੇ ਹੁਣ ਅਸੀਂ ਅੱਜ ਆਪਣੇ ਸਿਵਲ ਸਰਜਨ ਔਫਿਸਰ ਰੈਕੋਪਾਈ ਕਰ ਲਏ, ਐਡਮਿਨਿਸਟ੍ਰੇਟਿਵ ਕੰਮ ਕੋਈ ਨਹੀਂ ਹੋਣ ਦੇਣਾ ਇੱਥੇ, ਕੱਲ੍ਹ ਵੀ ਇੰਜ ਚੱਲੇਗਾ ਅਤੇ ਪਰਸੋਂ ਅਸੀਂ ਫਿਰ ਜਾ ਕੇ ਚੰਡੀਗੜ੍ਹ DHS ਔਫਿਸ 'ਤੇ ਆਪਣਾ ਬੰਦ ਕਰਾਵਾਂਗੇ। ਅੱਜ ਤੁਸੀਂ ਕੀ ਕੀਤਾ ਸੀਗਾ? ਅੱਜ ਅਸੀਂ ਇੱਥੇ ਸਿਵਲ ਸਰਜਨ ਔਫਿਸ 'ਚ ਆਏ ਹਾਂ, ਇੱਥੇ ਪਹਿਲੇ ਤਾਂ ਉਹਨਾਂ ਮੀਟਿੰਗ ਕੀਤੀ ਹੈ, ਇਹਨਾਂ ਨੂੰ ਦੱਸਿਆ ਗਿਆ ਕਿ ਇਹ ਕੰਮ ਤੁਸੀਂ ਅਫਸਰਾਂ ਨੂੰ ਸਾਡੇ ਕੀ ਨਹੀਂ ਕਰਨਾ ਹੈ ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਸਿਵਲ ਸਰਜਨ ਔਫਿਸ ਨੂੰ ਪਾਵਾ ਦਿੱਤਾ। PCMS ਐਸੋਸੀਏਸ਼ਨ 6 ਪੇ ਕਮਿਸ਼ਨ ਕੀ ਜੋ ਰਿਪੋਰਟ ਹੈ ਉਸਕੋ ਲੈ ਕੇ ਕਾਫੀ ਜ਼ਿਆਦਾ ਅਪਸੈਟ ਹੈ। ਜੋ ਗਵਰਨਮੈਂਟ ਨੇ ਫੈਸਲਾ ਕੀਆ ਉਸਮੇ ਬੇਸਿਕ ਪੇ ਕੇ ਸਾਥ ਜੋ ਹਮਾਰਾ ਨਾਨ ਪ੍ਰੈਕਟਿਸਿੰਗ ਅਲਾਊਂਸ ਹੈ NPA ਉਸਕੋ ਡੀਲਿੰਗ ਕਰ ਦਿਆ। ਮੋਰਓਵਰ ਉਸਕੀ ਜੋ ਪਰਸੈਂਟੇਜ ਹੈ ਵੋ 25% ਸੇ ਰਿਡਿਊਸ ਕਰਕੇ 20% ਕਰ ਦਿਆ। ਤੋ ਇਸੀ ਚੀਜ਼ ਕੋ ਲੈ ਕੇ ਸਭ ਲੋਕ ਆਲ ਓਵਰ ਸਟੇਟ ਹਮ ਲੋਕ ਡਿਮਾਂਡ ਪੁੱਟ ਅਪ ਕਰ ਰਹੇ ਹੈ ਗਵਰਨਮੈਂਟ ਕੇ ਸਾਥ ਕਿ ਹਮਾਰਾ ਵਾਪਸ ਸੇਮ ਗ੍ਰੇਡ ਪਰ ਹਮੇਂ ਦੇ। अभी गवर्नमेंट के साथ हम लोगों की यही डिमांड है कि 6 पे कमीशन है जो उसको रिवाइज करे। हम लोग मोर देन 1 मंथ हो गया स्ट्राइक होते हुए, पर गवर्नमेंट की जो कैलस एटीट्यूड है वो बहुत ही ज़्यादा पुअर है। इनफैक्ट गवर्नमेंट का ये एटीट्यूड गवर्नमेंट हॉस्पिटल्स को बंद करके प्राइवेटाइजेशन की तरफ लेके जाएगा। जो गवर्नमेंट डॉक्टर्स इधर जॉब कर रहे हैं वो लोग ऑब्वियसली इतनी कम सैलरी पर काम नहीं कर सकते और वो लोग छोड़ देंगे और धीरे धीरे सिर्फ बिल्डिंग रह जाएगी, यहाँ पर कोई भी मैन पावर नहीं रहेगी। जब मैन पावर नहीं रहेगी तो नेचुरली सारा सिस्टम ग्रेजुअली विद इन अ पैसेज ऑफ फ्यू ईयर्स टोटल शटअप हो जाएगा। मांग क्या है आपकी? मांग यही है कि 6 पे कमीशन को गवर्नमेंट रिवाइज करे, वापस से जो हमारी सैलरी है उसमें बेसिक पे और NPA को लिंक करे, और सेकेंडली रेदर देन 20% हमें वापस 25% के साथ। आज आपने क्या किया है? आज बहुत बड़ा स्टेप उठाया है। यहाँ पर टोटल ऑल ओवर पंजाब हर एक डिस्ट्रिक्ट सिविल सर्जन ऑफिसर्स के यहाँ पे लॉक्स लगा रही है। वापस यही है कि कोई भी काम ना हो सके एंड गवर्नमेंट को एक क्लियर कट मैसेज आए कि हम लोग पीछे बैक स्टेप पर नहीं जाने वाले, हम लोग अपने फाइट्स के लिए डेफिनेटली राइट्स के लिए लड़ेंगे और उसको जीत के रहेंगे। क्या नाम है मैम आपका? माय सेल्फ डॉक्टर रचना मित्तल।